बिस्मिल्लाहिर्रहमानिर्रहीम अस्सलाम वालेकुम। अल्लाह ताला की रहमत करम फजल शुक्र साथ करते हैं जी। आज का ब्लॉग शुरू। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਕਾਵਾ। ਇਹ ਕਾਵਾ ਬੜਾ ਸਪੈਸ਼ਲ ਕਾਵਾ ਹੈ। ਨਜ਼ਲਾ, ਖਾਂਸੀ, ਬੁਖਾਰ, ਜ਼ੁਕਾਮ ਬੜੀ ਸਪੈਸ਼ਲ ਚੀਜ਼ ਹੈ। ਅਸੀਂ 1 ਕੱਪ ਕਾਵਾ ਬਣਾਉਣਾ ਹੈ ਤੇ ਇਹਦੇ ਵਾਸਤੇ ਚਾਹੀਦਾ ਹੈ 1 गिलास ਪਾਣੀ, ਕਿਉਂਕਿ ਇਹ ਅੱਛੀ ਤਰ੍ਹਾਂ ਚੀਜ਼ਾਂ ਨੂੰ ਜਿਹੜਾ ਨੂੰ 2-4 ਬੋਇਲ ਆ ਜਾਣ, ਉਹਦੇ ਨਾਲ ਜਿਹੜਾ ਹੈ ਨਾ ਇਹ ਚੀਜ਼ਾਂ ਸਾਰੀਆਂ ਦਾ ਅਸਰ ਜਿਹੜਾ ਉਹਦੇ ਵਿੱਚ ਨਿਕਲ ਜਾਵੇ। ਤੇ ਸਭ ਤੋਂ ਪਹਿਲੇ ਜਨਾਬ ਅਸੀਂ ਪਾਵਾਂਗੇ ਜੀ ਵਿੱਚ ਮਲੇਠੀ, ਜਿਹੜੀ ਬੜੀ ਆਸਾਨੀ ਨਾਲ ਪੰਸਾਰ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਤੇ ਖਾਂਸੀ ਜ਼ੁਕਾਮ ਦੇ ਵਾਸਤੇ ਇਹ ਬੜੀ ਹੀ ਫਾਇਦੇਮੰਦ ਹੁੰਦੀ ਹੈ ਮਲੇਠੀ। ਇਹ ਜਨਾਬ ਵਿੱਚ ਤੁਰ ਗਈ ਹੈ ਮਲੇਠੀ। दूसरी चीज़ ਅਸੀਂ ਵਿੱਚ ਪਾਵਾਂਗੇ ਜੀ ਮੋਟੀ ਇਲਾਚੀ। ਇਹ ਗਰਮ ਮਸਾਲੇ ਦੇ ਵਿੱਚ ਹੁੰਦੀ ਹੈ। ਇਹ ਜੇ ਲੈਦਾ ਲੈਣੀ ਹੋਵੇ ਤੇ ਲੈਦਾ ਵੀ ਮਿਲ ਜਾਂਦੀ ਹੈ। ਇਹ ਹੋਈ ਜੀ ਵਿੱਚ ਮੋਟੀ ਇਲਾਚੀ। ਉਸ ਤੋਂ ਬਾਅਦ ਅਸੀਂ ਵਿੱਚ ਪਾਵਾਂਗੇ ਜੀ ਲੌਂਗ ਤੇ ਕਾਲੀ ਮਿਰਚ। ਇਹ ਵੀ ਬੜੀ ਆਸਾਨੀ ਨਾਲ ਮਿਲ ਜਾਂਦੀਆਂ ਨੇ। ਇਹ ਬੜੀਆਂ ਫਾਇਦੇਮੰਦ ਹੁੰਦੀਆਂ ਨੇ। ਦੋ ਤਿੰਨ ਲੌਂਗ ਤੇ 2-3 ਕਾਲੀ ਮਿਰਚ। ਉਸ ਤੋਂ ਬਾਅਦ ਅਗਲੀ ਚੀਜ਼ ਪਾਵਾਂਗੇ ਅਸੀਂ ਜੀ ਦਾਲਚੀਨੀ। ਦਾਲਚੀਨੀ ਦਾ 1 ਟੁਕੜਾ ਵੀ ਇਸਤੇਮਾਲ ਕਰਨਾ ਚਾਹੀਦਾ ਹੈ ਜੀ, ਇਹ ਵੀ ਬੜਾ ਫਾਇਦੇਮੰਦ ਹੁੰਦਾ ਹੈ। इस कावे नूं बुढ़े पीन, जवान पीन, बच्चे पीन, फायदा ही फायदा है। इस कावे का जनाब जी 7 रुपये नूह वाला हिसाब है। जिवें 7 साल की नूह ना लभे तो नूह आखदी है सस ना लभे। इवें कावा आदा डॉक्टर ना होवे ते डॉक्टर आखदे ने जी ये चीज़ां ना होण। नज़ला जुकाम होवे ते लोकी साडे कोल आउण ते इन 2 कुड़ियां दवाइयां बना के दो ते लो जी जाओ एक कड़ी आराम तो फिर मारो निछा बह के। उस तो बाद असीं इहदे विच पाउण लगे जी अदरक। अदरक छिलके समेत पाना। 2-4 टुकड़े विच अदरक दे के पाने। इस कावे नूं बुढ़े पीन ते बुढ़े जनाब इंज जान जिवें 16 साल की मटियार मटक मटक के जाती पई है, क्योंकि ਇਹ ਅੱਜ ਕੱਲ੍ਹ ਜਿਹੜੀ ਗਿੱਟਿਆਂ 'ਚ ਸੂਜਨ ਹੋ ਜਾਂਦੀ ਹੈ, ਗੋਡਿਆਂ ਦੇ ਵਿੱਚ ਸੂਜਨ ਹੋ ਜਾਂਦੀ ਹੈ, ਉਹ ਇਹ ਚੀਜ਼ਾਂ ਜਿਹੜੀਆਂ ਨੇ ਕਾਵਾ ਇਹਨਾਂ ਚੀਜ਼ਾਂ ਦਾ ਇਹ ਬਿਲਕੁਲ ਠੀਕ ਕਰ ਦਿੰਦਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਉਣ ਲੱਗੇ ਜੀ ਅਮਰਦਾਸ ਦੀ ਫਲੀ। ਇਹ ਵੇਖ ਲਵੋ, ਇਹ ਵੀ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ ਪੰਸਾਰ ਦੀ ਦੁਕਾਨ ਤੋਂ। ਇਹ ਚੀਜ਼ਾਂ ਮੈਂ ਬੱਚਿਆਂ ਦੇ ਵਾਸਤੇ ਮੰਗਵਾ ਕੇ ਚੀਜ਼ਾਂ ਰੱਖੀ ਜਾਂਦੀਆਂ ਨੇ। ਤਕਰੀਬਨ ਹਫ਼ਤੇ 'ਚ 1 ਦਫਾ ਜਿਹੜਾ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਕਾਵਾ ਦੇ ਦਿੰਦੀ ਹਾਂ। ਬੱਚੇ ਮਾਸ਼ਾਅੱਲਾ ਠੀਕ ਠਾਕ ਹੈ, ਤੰਦਰੁਸਤ ਖੇਡਦੇ ਰਹਿੰਦੇ ਨੇ ਸਾਰਾ ਦਿਨ। ਤੁਹਾਨੂੰ ਪਤਾ ਛੋਟੇ ਬੱਚੇ ਨਾ ਸਿਰ 'ਤੇ ਟੋਪੀਆਂ ਪਾਉਂਦੇ ਨੇ, ਨਾ ਪੈਰੀ ਜੁੱਤੀਆਂ ਪਾਉਂਦੇ ਨੇ, ਬਸ ਖੇਡਦੇ ਰਹਿੰਦੇ ਨੇ ਤੇ ਡੋਲਾ ਲਾਈਆਂ ਨੇ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਪੱਤੀ ਪਾਉਣੀ ਹੈ, ਚਾਹ ਪੱਤੀ। ਅੱਲਾਹ ਤੁਹਾਨੂੰ ਵੀਡੀਓ ਵੇਖਣ ਵਾਲਿਆਂ ਨੂੰ ਖੁਸ਼ ਰੱਖੇ, ਸ਼ਾਦ-ਓ-ਬਾਦ ਰੱਖੇ। ਸਾਡੀ ਵੀਡੀਓ ਦੇਖਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਕਾਵਾ ਬਣਾਉਣਾ ਬੜੀ ਆਸਾਨ ਹੈ। ਇਹ ਸਾਰੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਨੇ। ਹੁਣ ਜਦੋਂ ਕਾਵਾ ਤਿਆਰ ਹੋ ਜਾਵੇਗਾ ਤਾਂ ਫਿਰ ਅਸੀਂ ਇਹਦੇ ਵਿੱਚ ਪਾਉਣਾ ਹੈ ਜੀ 1 ਚਮਚ ਦੇਸੀ ਸ਼ਹਿਦ। ਦੇਸੀ ਸ਼ਹਿਦ ਮਿਲ ਜਾਵੇ ਤੇ ਫਿਰ ਤੇ ਵਾਹ ਜੀ ਵਾਹ, ਕਾਵਾ ਹੋਗੀ ਜਿਹੜਾ ਅੰਮ੍ਰਿਤ ਬਣ ਜਾਂਦਾ। ਤੇ ਦੇਸੀ ਸ਼ਹਿਦ ਦਾ 1 ਚਮਚ ਪਾਵਾਂਗੇ ਅਸੀਂ। ਦੇਸੀ ਸ਼ਹਿਦ ਹੈ ਇਹ ਅਸੀਂ ਬਾਹਰੋਂ ਆਪਣੇ ਬੂਟੇ ਦੇ ਤੋਂ ਲਾਇਆ ਸੀ ਸ਼ਹਿਦ। ਅੱਜ ਕੱਲ੍ਹ ਤਾਂ ਸ਼ਹਿਦ ਵੀ 2 ਨੰਬਰ ਹੀ ਮਿਲਦਾ, ਅਸਲੀ ਸ਼ਹਿਦ ਕੋਈ ਨਹੀਂ ਮਿਲਦਾ। ਕੋਈ 8-10 ਬੋਇਲ ਜਿਹੜੇ ਨੇ ਸਹੀ ਜ਼ਰਾ ਨਾਲ ਤੇ ਹਲਕੀ ਅੱਗ ਦੇ ਉੱਤੇ ਇਹਨੂੰ ਪਕਾਉਣਾ ਚਾਹੀਦਾ। ਕਿ ਆਸਤਾ ਆਸਤਾ ਚੀਜ਼ਾਂ ਦਾ ਜਿਹੜਾ ਅਸਰ ਹੈ ਨਾ ਉਹ
ਕਾਵੇ ਦੇ ਵਿੱਚ ਨਿਕਲੇ ਐਡ ਵੇਖੋ ਕਾਵੇ ਦੇ ਵਿੱਚ ਜਿਹੜਾ ਨਾ ਬਿਲਕੁਲ ਅਸਰ ਨਿਕਲ ਗਿਆ ਚੀਜ਼ਾਂ ਦਾ। ਵੇਖੋ ਜੀ ਵੇਖੋ ਮਾਸ਼ਾਅੱਲਾ ਮਾਸ਼ਾਅੱਲਾ ਦੇਖੋ ਜੀ ਕਿੰਨਾ ਪਿਆਰਾ ਕਾਵਾ ਮਜ਼ੇਦਾਰ ਕਾਵਾ ਤਿਆਰ ਹੋਇਆ ਸਾਡਾ ਅਲਹਮਦੁਲਿਲਾ। ਹੈ ਦੇਖੋ ਇਹ ਬੁੱਢਿਆਂ ਦੀਆਂ ਤੇ ਪੀ ਕੇ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ ਇਸ ਕਾਵੇ ਨੂੰ। ਤੇ ਤੁਸੀਂ ਵੀ ਜ਼ਰੂਰ ਬਣਾਇਆ ਕਰੋ, ਜ਼ਰੂਰ ਟਰਾਈ ਕਰਿਆ ਕਰੋ। ਬਣਾਉਣਾ ਬੜਾ ਹੀ ਆਸਾਨ ਹੈ, ਸਾਰੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਜ਼ਰੂਰ ਬਣਾ ਕੇ ਪੀਵਿਆ ਜੇ। ਅਲਹਮਦੁਲਿਲਾ ਜੀ ਸਾਡਾ ਕਾਵਾ ਬਿਲਕੁਲ ਤਿਆਰ ਹੋ ਗਿਆ। ਅਸੀਂ ਹੁਣ ਚੁੱਲ੍ਹਾ ਕਰ ਦਿੰਦੇ ਹਾਂ ਜੀ ਬੰਦ ਤੇ ਕਾਵੇ ਨੂੰ ਪਾਉਂਦੇ ਹਾਂ ਜੀ ਕੱਪਾਂ ਦੇ ਵਿੱਚ। ਹੁਣ ਬਿਸਮਿल्लाहिर्रहमानिर्रहीम। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਦੇਸੀ ਸ਼ਹਿਦ, ਅਸਲੀ ਘਰ ਦਾ ਦੇਸੀ ਸ਼ਹਿਦ। ਵੇਖ ਲਓ ਜੀ ਦੇਸੀ ਸ਼ਹਿਦ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਦੇਸੀ ਸ਼ਹਿਦ ਜੰਮ ਜਾਂਦਾ ਹੈ। बनाना बड़ा ही आसान है, तुम भी बनाया जे, जरूर ट्राई करिया जे। अल्लाह हाफिज।